좋아하네. ਅਛੂ 해줘. ਤੂੰ ਮੇਰੀ ਗੱਲ ਕੰਨ ਖੋਲ ਕੇ ਸੁਣ ਲਓ। ਇਸ ਸੰਗਤ ਤੋਂ ਬਾਹਰ ਨਿਕਲ ਕੇ ਤੁਹਾਨੂੰ ਭੈੜਿਆਂ ਵਾਂਗ ਖਿੱਚਿਆ ਜਾਊਗਾ, ਕੁੱਤਿਆਂ ਵਾਂਗ ਰੇੜਿਆ ਜਾਊਗਾ। ਇਸ ਕਰਕੇ ਪਤਿਆਂ ਵਾਂਗੂ ਆਪਾਂ ਨੇ ਚੱਜ ਤਰੀਕੇ ਨਾਲ ਤੁਰ ਕੇ ਬਾਹਰ ਨਿਕਲਣਾ ਵਾ, ਕੱਲੇ ਕੱਲੇ ਕਰਕੇ, ਠੀਕ ਹੈ? ਪੁੱਤ ਤੂੰ ਜਾ ਕੇ ਡੋਲੋ ਦੀ ਫੱਕੀ ਮਾਰ ਲਾ, ਠੀਕ ਹੈ।